ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਇੱਕ ਐਵਰੇਜ ਕਿਸਾਨ ਪਰਿਵਾਰ 'ਚ ਪੈਦਾ ਹੋਏ। ਪਿੰਡ ਹੈਗਾ ਸਲਾਣਾ ਖੰਨੇ ਦੇ ਨਜ਼ਦੀਕ ਹੈ। ਉਸ ਤੋਂ ਬਾਅਦ ਪਿੰਡ 'ਚ ਪੜ੍ਹਾਈ ਹੋਈ, ਫਿਰ AS ਹਾਇਰ ਸੈਕੰਡਰੀ ਸਕੂਲ ਖੰਨਾ, AS ਕਾਲਜ ਖੰਨਾ BA ਕੀਤੀ, ਅਤੇ ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਤੋਂ ਪਬਲਿਕ ਐਡਮਿਨਿਸਟ੍ਰੇਸ਼ਨ ਦੀ MA ਕੀਤੀ, ਅਤੇ ਕੈਨੇਡਾ ਚਲੇ ਗਏ। ਉੱਥੇ ਜਾ ਕੇ ਮੈਗਿਲ ਯੂਨੀਵਰਸਿਟੀ ਤੋਂ MBA ਦਾ ਡਿਪਲੋਮਾ। ਅਤੇ ਜਿਹੜਾ ਮੈਂ ਸ਼ੇਅਰ ਕਰਨਾ ਤੁਹਾਡੇ ਨਾਲ ਉਹ ਹੈਗਾ ਵੀ ਕਿਸ ਤਰ੍ਹਾਂ ਅਸੀਂ, ਜਿਸ ਤਰ੍ਹਾਂ ਸਵਾਲ ਵੀ ਪੁੱਛਿਆ ਸੀ ਡਾਕਟਰ ਸਾਹਿਬ ਨੇ ਵੀ ਕੱਪੜੇ ਦੇ ਬਿਜ਼ਨਸ 'ਚ ਕਿਵੇਂ ਪਏ। ਉਹਦੇ ਵਿੱਚ ਜਦੋਂ ਇਕਨੋਮਿਕਸ 'ਚ ਆਪਾਂ ਪੜ੍ਹਦੇ ਹਾਂ 3 ਬੇਸਿਕ ਨੀਡਸ ਜਿਹੜੀਆਂ ਹੈਗੀਆਂ ਹਿਊਮਨ ਨੀਡਸ, ਕੱਪੜਾ, ਰੋਟੀ ਅਤੇ ਮਕਾਨ। ਅਤੇ ਮੈਗਿਲ ਯੂਨੀਵਰਸਿਟੀ ਦੇ ਵਿੱਚ ਬੈਠੇ ਜਦੋਂ ਕਲਾਸਰੂਮ 'ਚ ਇਸ ਤਰ੍ਹਾਂ ਹੀ ਬੈਠੇ ਹਾਂ, ਉਹਦੇ ਵਿੱਚ 90% ਸਟੂਡੈਂਟਸ ਜਿਹੜੇ ਸੀਗੇ ਉਹ ਜੂਇਸ਼ ਬੈਕਗਰਾਊਂਡ ਤੋਂ ਸੀਗੇ, ਯਹੂਦੀ ਜਿਹਨੂੰ ਆਪਾਂ ਕਹਿੰਦੇ ਹਾਂ, ਇਜ਼ਰਾਈਲ ਤੋਂ। ਅਤੇ ਕੈਨੇਡੀਅਨ ਬੋਰਨ, ਉੱਥੇ ਦੇ ਬੋਰਨ ਸੀਗੇ। ਅਤੇ ਉਹਨਾਂ ਨਾਲ ਗੱਲਬਾਤ ਕਰਨੀ ਅਤੇ ਉਹਨਾਂ ਨੇ ਦੱਸਣਾ ਵੀ ਸਾਡਾ, ਕਿਸੇ ਨੇ ਕਹਿਣਾ ਕੱਪੜੇ ਦਾ ਬਿਜ਼ਨਸ ਹੈ, ਕਿਸੇ ਨੇ ਕਹਿਣਾ ਚਮੜੇ ਦਾ ਬਿਜ਼ਨਸ ਹੈ, ਕਿਸੇ ਨੇ ਕੋਈ, ਮਤਲਬ ਸਾਰੇ ਦੇ ਵਰ ਫਰੋਮ ਬਿਜ਼ਨਸ ਬੈਕਗਰਾਊਂਡ। ਅਤੇ ਪਹਿਲੀ ਜਿਹੜੀ ਜੋਬ ਉੱਥੇ ਜਿਸ ਤਰ੍ਹਾਂ ਸਾਰੇ ਸਟੂਡੈਂਟਸ ਜਾ ਕੇ ਕਰਦੇ ਨੇ ਵੀ ਜਿਹੜੀ ਵੀ ਜੋਬ ਮਿਲ ਗਈ ਉਹ ਕਰ ਲੈਣੀ ਹੈ। ਰੈਸਟੋਰੈਂਟ 'ਚ ਕੰਮ ਕੀਤਾ 2-4 ਮਹੀਨੇ। ਉਸ ਤੋਂ ਬਾਅਦ ਇੱਕ ਕੱਪੜੇ ਦੀ ਮਿਲ ਸੀਗੀ ਜਿੱਥੇ ਕੱਪੜਾ ਬਣਦਾ, ਨਿਟਡ ਕੱਪੜਾ ਬਣਦਾ। ਹੁਣ ਕੱਪੜੇ ਦੇ ਮਾਮਲੇ 'ਚ ਸਾਨੂੰ ਇੰਨਾ ਕੁ ਪਤਾ ਸੀ ਵੀ ਅਸੀਂ ਕਪਾਹ ਬੀਜਦੇ ਹਾਂ, ਕਿਸ ਤਰ੍ਹਾਂ ਬੀਜੀ ਜਾਂਦੀ ਹੈ, ਕਿਸ ਤਰ੍ਹਾਂ ਉਹ ਪਿਕ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਫਿਰ ਉਹਨੂੰ ਆਪਾਂ ਬੇਲਦੇ ਹਾਂ ਅਤੇ ਬੜੇਵੇਂ ਅੱਡ ਹੋ ਜਾਂਦੇ ਨੇ ਅਤੇ ਉਹਦੀ ਰੂੰ ਅੱਡ ਹੋ ਜਾਂਦੀ ਹੈ, ਫਿਰ ਪਿੰਜਦੇ ਹਾਂ, ਫਿਰ ਉਹਦਾ ਅਸੀਂ ਧਾਗਾ ਬਣਾਉਂਦੇ ਹਾਂ। ਉਹ ਸਾਰੀ ਬੈਕਗਰਾਊਂਡ ਦੇਖੀ ਵੀ ਸੀ, ਸਾਡੇ ਮਦਰ ਕਰਦੇ ਸੀਗੇ, ਸਾਰੀ ਉਮਰ ਦੇਖਿਆ ਸੀ ਕਿਸ ਤਰ੍ਹਾਂ ਉਹ ਖੱਦਰ ਬੁਣੇ ਜਾਂਦੇ ਨੇ। ਉਹ ਤੋਂ ਬਾਅਦ ਅਤੇ ਇੱਕ ਸੀਗਾ ਸਾਡੇ ਸਿਸਟਰ, ਜਦੋਂ ਉਹਨੇ ਸਵੈਟਰ ਬੁਣਨਾ ਅਤੇ ਉਹ ਧਾਗਾ ਤਾਂ ਇੱਕੋ ਹੀ ਹੁੰਦਾ, 2 ਸਲਾਈਆਂ ਦੇ ਨਾਲ ਬੁਣ ਕੇ, ਅਤੇ ਜੇ ਭੰਦੇੜਨਾ ਵੀ ਹੋਵੇ ਤਾਂ ਉਹ ਮਤਲਬ ਸਾਰਾ ਉੱਧੜ ਜਾਂਦਾ। ਅਤੇ ਜਿਹੜੀ ਨਿਟਿੰਗ ਮਸ਼ੀਨ ਸੀਗੀ ਉਹ ਵੀ ਇਹੀ ਪ੍ਰਿੰਸੀਪਲ 'ਤੇ ਚੱਲਦੀ ਹੈ, ਲੇਕਿਨ ਉਹਦੇ ਵਿੱਚ ਧਾਗੇ ਜ਼ਿਆਦਾ ਹੁੰਦੇ ਨੇ ਅਤੇ ਉਹਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ। ਉੱਥੇ ਅਸੀਂ 6 ਮਹੀਨੇ ਕੰਮ ਕੀਤਾ। ਉਸ ਤੋਂ ਬਾਅਦ ਮੈਨੂੰ ਇੱਕ ਜਰਮਨ ਫਰੈਂਡ ਮਿਲਿਆ, ਮਤਲਬ ਫਰੈਂਡ ਬਣ ਗਿਆ ਜਿਹੜਾ ਕੰਮ ਕਰਦਾ ਸੀ ਉੱਥੇ। ਉਹ ਕਹਿੰਦਾ ਵੀ ਜੇ ਤੁਸੀਂ ਇੰਨੇ ਪੜ੍ਹੇ ਲਿਖੇ, ਫਰੈਂਚ ਕਿਊਬੈਕ ਦੇ ਵਿੱਚ ਰਹਿ ਰਹੇ ਸੀ ਉਸ ਟਾਈਮ ਅਸੀਂ, ਮੌਂਟਰੀਅਲ, ਅਤੇ ਜੇ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਤੁਸੀਂ ਕੋਈ ਹੋਰ ਕੰਮ ਕਰ ਲਓ, ਜਾਂ ਤੁਹਾਨੂੰ ਫਿਰ ਫਰੈਂਚ ਫਲੂਐਂਟ ਸਿੱਖਣੀ ਪੈਣੀ ਹੈ ਤਾਂ ਕਿ ਕੋਈ ਗੌਰਮੈਂਟ ਜੋਬ ਜਾਂ ਕੋਈ ਵੀ ਜੋਬ ਲੈਣੀ ਹੋਵੇ ਤੁਸੀਂ ਕਿਊਬੈਕ ਦੇ ਵਿੱਚ, ਯੂ ਹੈਵ ਟੂ ਬੀ ਫਲੂਐਂਟ। ਅਤੇ ਉਹਨੇ ਸਲਾਹ ਦਿੱਤੀ ਵੀ ਇੱਕ ਕੋਰਸ ਹੈਗਾ 6 ਮਹੀਨੇ ਦਾ ਕੋਰਸ ਹੈ, ਤੁਸੀਂ ਉਹਦਾ ਕਰ ਲਓ ਡਿਜ਼ਾਇਨਿੰਗ ਦਾ, ਅਤੇ ਉਸ ਤੋਂ ਬਾਅਦ ਤੁਹਾਨੂੰ ਅੱਛੀ ਜੋਬ ਮਿਲ ਜਾਏਗੀ, ਤੁਹਾਨੂੰ ਲੇਬਰ ਕਰਨ ਦੀ ਲੋੜ ਨਹੀਂ। ਅਤੇ ਮੈਂ ਉਹੀਓ ਕੀਤਾ। ਕੁਦਰਤ ਕਹਿ ਲਓ ਜਿਵੇਂ ਸਾਥ ਦਿੰਦੀ ਹੈ। ਉੱਥੇ ਕਾਲਜ ਅਜੇ ਖੁੱਲ੍ਹੇ ਹੀ ਸੀਗਾ ਟੈਕਸਟਾਈਲ ਡਿਜ਼ਾਇਨਿੰਗ ਦਾ, ਅਤੇ ਮੈਂ ਫਟਾਫਟ ਉਹ ਕੋਰਸ ਜਿੰਨੇ ਵੀ ਮੇਰੇ ਕੋਲ ਸੀ ਫੀਸ ਜੋਗੇ ਪੈਸੇ ਦੇ ਕੇ ਮੈਂ ਕੋਰਸ ਕਰ ਲਿਆ। ਕੋਰਸ ਤੋਂ ਬਾਅਦ ਸਾਨੂੰ ਉਸੇ ਕਾਲਜ ਦੇ ਵਿੱਚ ਉਹਨਾਂ ਨੇ ਅਸਿਸਟੈਂਟ ਟੀਚਰ ਦੀ ਜੋਬ ਦੇ ਦਿੱਤੀ। ਉੱਥੋਂ ਸਾਰਾ ਕੁਛ ਪਤਾ ਲੱਗ ਗਿਆ ਵੀ ਮਸ਼ੀਨਾਂ ਕਿੱਥੋਂ ਆਉਂਦੀਆਂ ਨੇ, ਕਿਵੇਂ ਕੱਪੜਾ ਬਣਦਾ ਅਤੇ ਕਿੱਥੇ ਵੇਚਣਾ ਹੈ, ਕਿਸ ਤਰ੍ਹਾਂ ਦੇ ਡਿਜ਼ਾਈਨ ਬਣਦੇ ਨੇ। ਅਤੇ ਉਹ ਸਬੱਬ ਐਸਾ ਬਣਿਆ ਕਿ ਜਿੰਨੀਆਂ ਵੀ ਮਿਲਸ ਸੀਗੀਆਂ ਮੌਂਟਰੀਅਲ ਦੇ ਵਿੱਚ, ਜਿੱਥੇ ਵੀ ਜਾਣਾ ਉਹਨਾਂ ਨੇ ਜੋਬ ਆਫਰ ਦੇਣੀ ਵੀ ਤੂੰ ਸਾਡੇ ਆ ਜਾ, ਤੂੰ ਸਾਡੇ ਆ ਜਾ। ਅਤੇ ਇੱਕ ਜਗ੍ਹਾ ਜੋਬ ਮਿਲ ਗਈ ਅਤੇ ਉਸ ਤੋਂ ਬਾਅਦ ਅਸੀਂ ਫਿਰ 3 ਸਾਲ ਉੱਥੇ ਕੰਮ ਕੀਤਾ ਐਜ਼ ਏ ਮੈਨੇਜਰ। ਅਤੇ ਪਤਾ ਤਾਂ ਸੀ ਉਹ ਸਾਰਾ ਵੀ ਕਿਸ ਤਰ੍ਹਾਂ ਮਸ਼ੀਨਾਂ ਖਰੀਦਣੀਆਂ ਨੇ, ਕਿੱਥੋਂ, ਜਰਮਨੀ ਤੋਂ ਆਉਂਦੀਆਂ ਸੀ, ਜਾਪਾਨ ਤੋਂ ਆਉਂਦੀਆਂ ਸੀ। ਐਨੀਵੇ ਟੂ ਮੇਕ ਇਟ ਸਟੋਰੀ ਸ਼ੋਰਟ, ਅਸੀਂ 77 ਦੇ ਵਿੱਚ 4 ਯੂਜ਼ਡ ਮਸ਼ੀਨਾਂ ਨਿਊਯਾਰਕ ਤੋਂ ਲਿਆ ਕੇ ਅਸੀਂ ਆਪਣੀ ਮਿਲ ਖੜੀ ਕਰ ਲਈ। 89 'ਚ ਜਦੋਂ ਬਿਜ਼ਨਸ ਐਡਾ ਵੱਡਾ ਹੋ ਗਿਆ ਕਿ 280 ਬੰਦੇ ਕੰਮ ਕਰਦੇ ਸੀਗੇ ਅਤੇ 16 to 20 ਮਿਲੀਅਨ ਡਾਲਰ ਦੀ ਸਾਡੀ ਟਰਨਓਵਰ ਸੀ। ਅਤੇ ਫ੍ਰੀ ਟਰੇਡ ਹੋਣ ਕਰਕੇ ਇੱਕ ਗੌਰਮੈਂਟ ਨੇ GST, ਜਿਸ ਤਰ੍ਹਾਂ ਆਪਣੇ GST ਦਾ ਰੌਲਾ ਇੱਥੇ ਪੈਂਦਾ,
GST ਉੱਥੇ ਸ਼ੁਰੂ ਕਰਤੀ ਅਤੇ ਇੱਕ ਇੰਟਰਸਟ ਰੇਟ ਇੰਨੇ ਉੱਚੇ ਹੋ ਗਏ ਕਿ ਸਾਨੂੰ ਬਿਜ਼ਨਸ ਬੰਦ ਕਰਨਾ ਪਿਆ। ਫਿਰ 2-3 ਸਾਲ ਤੋਂ ਬਾਅਦ ਫਿਰ ਅਸੀਂ ਦੁਬਾਰਾ, ਜਿਸ ਤਰ੍ਹਾਂ ਗੁਰਮੀਤ ਉਹਨਾਂ ਨੇ ਦੱਸਿਆ, 93 'ਚ ਫਿਰ ਸ਼ੁਰੂ ਕੀਤਾ। ਪਰ ਉੱਥੇ ਅਸੀਂ ਇੱਕ ਨੀਸ਼ ਲੱਭੀ ਕਿ ਅਸੀਂ ਸਾਨੂੰ USA ਨਾਲ ਜਾਂ ਕਿਸੇ ਹੋਰ ਕੰਟਰੀ ਨਾਲ ਕੰਪੀਟ ਨਾ ਕਰਨਾ ਪਵੇ। ਇੱਕ ਅਸੀਂ ਸਪੈਸ਼ਲ ਮਤਲਬ ਕੱਪੜਾ ਬਣਾਉਣਾ ਅਤੇ ਸ਼ਰਟ ਬਣਾਉਣੀ ਅਤੇ ਉਹਦੇ ਐਮਬਰੋਇਡਰੀ ਕਰਕੇ ਨਾ ਲੋਕ ਜਿਹੜੇ ਕੋਰਪੋਰੇਟ ਸਟੋਰ ਸੀਗੇ ਉਹਨਾਂ ਨੂੰ ਡਾਇਰੈਕਟ ਵੇਚਣੀ ਸ਼ੁਰੂ ਕਰ ਦਿੱਤੀ। ਫਿਰ ਅਸੀਂ ਉਹ 10 ਸਾਲ ਪੂਰੀ ਮਿਹਨਤ ਕੀਤੀ ਅਤੇ ਨਾਲ ਹੀ ਅਸੀਂ ਆਪਣਾ ਕੰਸਟਰਕਸ਼ਨ ਬਿਜ਼ਨਸ ਐਸਟੈਬਲਿਸ਼ ਕਰ ਲਿਆ ਉਸੇ 10 ਸਾਲਾਂ ਦੇ ਵਿੱਚ। ਅਤੇ ਮੈਨੂੰ ਯਾਦ ਹੈ ਜਦੋਂ ਥੋੜ੍ਹੇ ਜਿਹੇ ਅਸੀਂ ਸੰਭਲੇ, ਗੁਰਮੀਤ ਉਹਨਾਂ ਨੂੰ ਮੈਂ ਜਿਮ ਦਾ ਮੈਂਬਰਸ਼ਿਪ ਦਾ ਕਾਰਡ ਦਿੱਤਾ ਅਤੇ ਇਹਨਾਂ ਨੇ ਪਾੜ ਕੇ ਸੁੱਟਤਾ। ਕਹਿੰਦੇ ਮੈਂ ਨਹੀਂ ਜਿਮ ਜਾਣਾ, ਉੱਥੇ ਗੋਰਿਆਂ ਦੇ ਕੋਲ ਵੀ ਮੇਰੇ ਕੋਲ ਨਹੀਂ ਉਹ ਐਕਸਰਸਾਈਜ਼ ਹੁੰਦੀ। ਦੂਸਰੇ ਸਾਲ ਫਿਰ ਦਿੱਤਾ। ਫਿਰ ਇਹਨਾਂ ਨੇ ਔਖੇ ਸੌਖੇ ਉਹ ਸ਼ੁਰੂ ਕੀਤਾ। ਉੱਥੇ ਜਾ ਕੇ ਫਿਰ ਇਹਨਾਂ ਨੇ ਜ਼ੁੰਬਾ ਸਿੱਖਿਆ। ਦਿਸ ਇਜ਼ ਹਾਊ ਸ਼ੀ ਟਾਕਸ ਅਬਾਊਟ ਜ਼ੁੰਬਾ। ਅਤੇ ਹੁਣ ਇੰਨੇ ਐਡਿਕਟਡ ਨੇ। ਉਹ ਮੈਂ ਤਾਂ ਸ਼ੇਅਰ ਕਰਨਾ ਕਿ ਸਾਡੀ ਜਿਹੜੀ ਕਾਮਨ ਬੌਂਡ ਹੈ ਇੱਕ ਜਿਮ ਦਾ ਜਾਂ ਰਨਿੰਗ ਕਰਨਾ ਵੀ, ਰਨਿੰਗ ਵੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਮੇਰੇ ਨਾਲ। ਫਿਰ ਅਸੀਂ ਬਰਸਲਸ ਜਾ ਕੇ ਹਾਫ ਮੈਰਾਥਨ ਰਨ ਕੀਤਾ ਇਕੱਠਿਆਂ ਨੇ। ਵੈਸੇ ਵੀ ਹੋਰ ਜਿਹੜੀਆਂ ਲੋਕਲ ਰੇਸਿਸ ਹੁੰਦੀਆਂ ਨੇ ਉਹ ਅਸੀਂ ਇਕੱਠੇ ਰਨ ਕਰਦੇ ਹਾਂ, 5-10 ਕਿਲੋਮੀਟਰ ਦੀਆਂ ਹੋਣ। ਅਤੇ ਬਾਕੀ ਜੋ ਪੜ੍ਹਨ ਲਿਖਣ ਦਾ ਸੀ ਇਹਨਾਂ ਦੇ ਨਾਲ ਸਾਨੂੰ ਵੀ ਸ਼ੌਂਕ ਪੈ ਗਿਆ, ਕਿਉਂਕਿ ਇਹਨਾਂ ਨੇ ਜਦੋਂ ਕਹਾਣੀ ਲਿਖਣੀ ਅਤੇ ਅਸੀਂ ਉਹ ਪੜ੍ਹਨੀ ਪਹਿਲਾਂ। ਅਤੇ ਮੈਨੂੰ ਇਹਨਾਂ ਨੇ ਮੋਟੀਵੇਟ ਕੀਤਾ ਵੀ ਤੁਸੀਂ ਆਪਣੀ ਰਨਿੰਗ ਜਰਨੀ ਲਿਖੋ। ਸੋ ਮੇਰੀ ਕਿਤਾਬ ਆ ਰਹੀ ਹੈ 2-4 ਮਹੀਨੇ ਤੱਕ, ਮਾਈ ਮੈਰਾਥਨ ਜਰਨੀ। ਅਤੇ ਉਸ ਤੋਂ ਬਾਅਦ ਮੇਰੀ ਆਪਣੀ ਲਾਈਫ ਬਾਰੇ ਫਰੋਮ ਰੈਗਸ ਟੂ ਰਿਚਿਸ ਐਂਡ ਰਿਚਿਸ ਟੂ ਰੈਗਸ ਐਂਡ ਅਗੇਨ ਦ ਸੇਮ, ਉਹ ਵੀ ਸ਼ੁਰੂ ਕੀਤੀ ਵੀ ਹੈ। ਹੋ ਸਕਦਾ ਵਿਦਿਨ ਏ ਈਅਰ ਉਹ ਵੀ ਕੰਪਲੀਟ ਹੋ ਜਾਏ। ਉਹ ਇੰਗਲਿਸ਼ 'ਚ ਹੋਏਗੀ ਅਤੇ ਉਸ ਤੋਂ ਬਾਅਦ ਟਰਾਂਸਲੇਸ਼ਨ ਹੋ ਕੇ ਪੰਜਾਬੀ 'ਚ ਵੀ ਜਾਏਗੀ। ਸੋ ਇੰਨੀ ਕਹਿਣਾ ਦੀ ਸਾਡੀ ਬੌਂਡ ਹੋਣ ਕਰਕੇ ਇੱਕ ਦੂਸਰੇ ਤੋਂ ਸਿੱਖਦੇ ਰਹੇ। ਪਰ ਇੱਕ ਦੋ ਚੀਜ਼ਾਂ ਜਿਹੜੀਆਂ ਮੈਂ ਸ਼ੇਅਰ ਕਰਨੀਆਂ ਤੁਹਾਡੇ ਨਾਲ ਖਾਸ ਕਰਕੇ, ਕਿ ਜਿਸ ਤਰ੍ਹਾਂ ਗੁਰਮੀਤ ਨੇ ਵੀ ਕਿਹਾ ਦੈਟ ਇਫ ਯੂ ਵਾਂਟ ਟੂ ਡੂ ਸਮਥਿੰਗ ਬੀ ਦ ਬੈਸਟ। ਸਭ ਤੋਂ ਜ਼ਰੂਰੀ ਜਿਹੜਾ ਸਬਕ ਅਸੀਂ ਇਕੱਠੇ ਕਰ ਰਹੇ ਨੇ ਜੁਆਇੰਟ, ਕਿ ਜੋ ਵੀ ਅਸੀਂ ਕੰਮ ਕਰਨਾ ਹੈ, ਇੱਕ ਤਾਂ ਅਸੀਂ ਬਹੁਤੀ ਰੀਸ ਨਹੀਂ ਕਦੇ ਕਿਸੇ ਦੀ ਕੀਤੀ ਵੀ ਉਹ ਫਲਾਣੇ ਬੰਦੇ ਨੇ ਟਰੱਕ ਲੈ ਲਿਆ ਅਸੀਂ ਵੀ ਟਰੱਕ ਲੈ ਲਓ, ਉਹਦੇ 'ਚ ਬਹੁਤ ਪੈਸਾ ਹੈ। ਅਸੀਂ ਆਪਣੀ ਸੂਝ ਦੇ ਨਾਲ ਜੋ ਵੀ ਅਸੀਂ ਦੇਖਿਆ ਵੀ ਇੱਥੇ ਕਿਤੇ ਨੀਸ਼ ਹੈ ਉਹ ਕੰਮ ਕਰਨਾ ਜਿਹੜਾ ਕਿਸੇ ਹੋਰ ਨੇ ਨਹੀਂ ਕੀਤਾ ਹੋਵੇ, ਪਰ ਪੂਰੇ ਮਨ ਧਨ ਦੇ ਨਾਲ ਉਹਨੂੰ ਫਿਰ ਕਰਨਾ ਔਰ ਮੇਕ ਇਟ ਸਕਸੈਸ ਆਊਟ ਆਫ ਇਟ। ਸੋ ਇਹ ਅਸੀਂ ਸ਼ੁਰੂ ਤੋਂ ਕਰਦੇ ਨੇ ਯਾਰ, ਵਾਹਿਗੁਰੂ ਨੇ ਸਾਨੂੰ ਬੜਾ ਸਾਥ ਦਿੱਤਾ। ਅਤੇ ਜੋ ਵੀ ਅਸੀਂ ਕੀਤਾ, ਚਾਹੇ ਕੱਪੜੇ ਦਾ ਕੰਮ ਸੀ, ਹੁਣ ਸਾਡੇ ਕੋਲ ਫਾਰਮ ਵੀ ਹੈਗਾ, ਪਰ ਵਟਐਵਰ ਵੀ ਡੂ ਵੀ ਟਰਾਈ ਟੂ ਡੂ ਦ ਬੈਸਟ। ਸੋ ਇਹੀ ਮੇਰੀ ਤੁਹਾਨੂੰ ਨਸੀਹਤ ਹੈ ਕਿ ਜੋ ਵੀ ਕੁਛ ਕਰਨਾ ਹੈ ਪੂਰੇ ਮਨੋਂ ਤਨੋਂ ਕਰੋ ਐਂਡ ਯੂ ਆਰ ਆਲਵੇਜ਼ ਵੀ ਸਕਸੈਸਫੁਲ। ਤੁਹਾਨੂੰ ਸਕਸੈਸ ਹਮੇਸ਼ਾ ਮਿਲਦੀ ਰਹੇਗੀ। ਹੁਣ ਤੁਸੀਂ ਜੇ ਕੋਈ ਸਵਾਲ ਕਰਨਾ ਮੈਨੂੰ ਕਰ ਲਓ। ਜੀ ਹਾਂਜੀ ਦੇਖੋ, ਬਿਜ਼ਨਸ ਦੇ ਫੀਲਡ ਵਿੱਚ ਕੋਈ ਇੰਨਾ ਡਿਸਕ੍ਰਿਮੀਨੇਸ਼ਨ ਨਹੀਂ ਹੈਗਾ। ਬਾਇਰ ਨੇ ਪ੍ਰੋਡਕਟ ਖਰੀਦਣਾ ਹੈ, ਜੇ ਉਹਨੂੰ ਪ੍ਰਾਈਸ ਠੀਕ ਮਿਲਦੀ ਹੈ, ਕੁਆਲਿਟੀ ਠੀਕ ਮਿਲਦੀ ਹੈ, ਸਰਵਿਸ ਠੀਕ ਮਿਲਦੀ ਹੈ, ਤੁਹਾਡੀ ਬੋਲਣ ਚੱਲਣ ਠੀਕ ਹੈ, ਸੇਲਸਮੈਨਸ਼ਿਪ ਠੀਕ ਹੈ, ਦੇਰ ਇਜ਼ ਨੋ ਡਿਸਕ੍ਰਿਮੀਨੇਸ਼ਨ ਆਈ ਵੁੱਡ ਸੇ। ਪਰ ਜੇ ਤੁਸੀਂ ਤੁਹਾਡੇ 'ਚ ਕੋਈ ਐਟੀਟਿਊਡ ਹੈ ਜਾਂ ਕੁਛ, ਜੇ ਤੁਹਾਡੇ 'ਚ ਆਪਣੇ 'ਚ ਡਿਸਕ੍ਰਿਮੀਨੇਸ਼ਨ ਹੈ ਵੀ ਮੈਂ ਗੋਰੇ ਨੂੰ ਨਹੀਂ ਵੇਚਣਾ ਜਾਂ ਮੈਂ ਕਾਲੇ ਨੂੰ ਨਹੀਂ ਵੇਚਣਾ, ਦੈਟਸ ਡਿਫਰੈਂਟ ਸਟੋਰੀ। ਪਰ ਅਸੀਂ ਬਿਜ਼ਨਸ ਦੇ ਵਿੱਚ ਕਦੀ ਵੀ ਇਹੋ ਜਿਹਾ ਐਕਸਪੀਰੀਅੰਸ ਨਹੀਂ ਕੀਤਾ ਜਿੱਥੇ ਸਾਨੂੰ ਲੱਗੇ। ਹਾਂ, ਬੈਂਕਸ ਦੇ ਵਿੱਚ ਹੋਇਆ ਸਾਡੇ ਨਾਲ, ਜਦੋਂ ਸ਼ੁਰੂ ਦੇ ਵਿੱਚ ਸਾਨੂੰ ਬੈਂਕ ਤੋਂ ਲੋਨ ਲੈਣ ਦੀ ਲੋੜ ਸੀਗੀ, ਉੱਥੇ ਉਹਨਾਂ ਨੇ ਥੋੜ੍ਹਾ ਜਿਹਾ ਡਿਸਕ੍ਰਿਮੀਨੇਸ਼ਨ ਸਾਡੇ ਨਾਲ ਕੀਤਾ
ਵੀ ਇਹ ਕੱਲ੍ਹ ਆਏ ਨੇ ਅਤੇ ਵੀ ਡੋਂਟ ਨੋ ਦੇਅਰ ਕਲਚਰ, ਵੀ ਡੋਂਟ ਨੋ ਵੀ ਹੋ ਸਕਦਾ ਸਾਡੇ ਕੋਲੋਂ ਪੈਸੇ ਮਾਰ ਲੈਣ, ਕੀ ਪਤਾ ਇਹਨਾਂ ਦਾ। ਮਤਲਬ ਦੇਅਰ ਵਾਜ਼ ਅ ਡਿਸਕ੍ਰਿਮੀਨੇਸ਼ਨ ਇਨ ਦ ਬੈਂਕਿੰਗ ਸਿਸਟਮ ਓਨਲੀ। ਗੌਰਮੈਂਟ ਲੈਵਲ 'ਤੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਸੀ, ਬਿਜ਼ਨਸ ਲੈਵਲ 'ਤੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਸੀ। ਪਰਸਨਲ ਲੈਵਲ 'ਤੇ ਡਿਸਕ੍ਰਿਮੀਨੇਸ਼ਨ ਸੀ, ਜਿਹੜੀ ਆਮ ਜਨਤਾ ਤੋਂ ਸ਼ੁਰੂ ਦੇ ਵਿੱਚ ਡਿਸਕ੍ਰਿਮੀਨੇਸ਼ਨ ਸੀ। ਪਰ ਅੱਜ ਉਹ 40 ਸਾਲ 50 ਸਾਲ ਬਾਅਦ ਤਕਰੀਬਨ ਖ਼ਤਮ ਹੈ। ਦੇਰ ਇਜ਼ ਸਮ ਡਿਸਕ੍ਰਿਮੀਨੇਸ਼ਨ ਰਾਈਟ ਨਾਓ, ਪਰ ਉਨਾ ਕੁ ਤਾਂ ਆਪਣੇ ਇੱਥੇ ਵੀ ਹੈਗਾ। ਇੱਕ ਮੈਂ ਸਟੂਡੈਂਟ ਬਾਰੇ ਜਸਟ ਟੂ ਫਿਲ ਇਨ ਦ ਬਲੈਂਕਸ ਥੋੜ੍ਹਾ ਜਿਹਾ ਤੁਹਾਡੇ ਕੁਐਸਚਨ ਦਾ ਦੱਸਣਾ ਚਾਹੁੰਦਾ ਸੀ ਕਿ ਜਿਹੜਾ ਸਟੂਡੈਂਟਸ ਦਾ ਦੌਰ ਹੈ, ਉੱਥੇ ਦੇ ਜਿਹੜੇ ਪ੍ਰਾਈਵੇਟਾਈਜੇਸ਼ਨ ਹੋਣ ਕਰਕੇ ਜਿਹੜੇ ਸਕੂਲ ਜਾਂ ਕਾਲਜ ਜਾਂ ਯੂਨੀਵਰਸਿਟੀਆਂ ਹੈਗੀਆਂ, ਉਹਨਾਂ ਦੀ ਜਿਹੜੀ ਐਨਰੋਲਮੈਂਟ ਘੱਟ ਰਹੀ ਹੈ। ਸੋ ਉਹ ਗੌਰਮੈਂਟ ਤੋਂ ਪਰਮਿਸ਼ਨ ਲੈਂਦੇ ਨੇ ਵੀ ਸਾਨੂੰ ਫੋਰਨ ਸਟੂਡੈਂਟ ਆਉਣ ਦਿਓ ਤਾਂ ਕਿ ਅਸੀਂ ਆਪਣਾ ਡਿਪਾਰਟਮੈਂਟ ਕੈਰੀ ਔਨ ਕਰ ਸਕੀਏ, ਕਿਉਂਕਿ ਉਹਨਾਂ ਦੀ ਜਿਹੜੀ ਆਪਣੀ ਲੋਕਲ ਐਨਰੋਲਮੈਂਟ ਹੈ ਉਹ ਘੱਟ ਹੈ। ਪਾਪੂਲੇਸ਼ਨ ਬੇਸ ਵੀ ਘੱਟ ਹੈ, ਪਾਪੂਲੇਸ਼ਨ ਗਰੋਥ ਹੈ ਹੀ ਨਹੀਂ। ਵੈਸਟਰਨ ਕੰਟਰੀਜ਼ ਦੇ ਵਿੱਚ ਤਕਰੀਬਨ ਜ਼ੀਰੋ ਹੈ। ਜਿੰਨੇ ਕੁ ਮੌਤਾਂ ਹੁੰਦੀਆਂ ਨੇ ਉਨੇ ਕੁ ਬਰਥ ਹੁੰਦੇ ਨੇ। ਸੋ ਇਸ ਕਰਕੇ ਗੌਰਮੈਂਟ ਅਲਾਓ ਕਰ ਦਿੰਦੀ ਹੈ ਉਹਨਾਂ ਨੂੰ ਵੀ ਤੁਸੀਂ ਓਕੇ ਸਟੂਡੈਂਟ ਮੰਗਵਾ ਸਕਦੇ ਹੋ। ਸੋ ਬੇਸਿਕਲੀ ਜੇ ਉੱਥੇ ਦੇਖਿਆ ਜਾਵੇ ਦੈਟਸ ਅ ਫਾਈਨੈਂਸ਼ੀਅਲ ਨੀਡ, ਅਤੇ ਉਹਨਾਂ ਨੂੰ ਮੇਰਾ ਖਿਆਲ ਬਿਲੀਅਨਸ ਐਂਡ ਬਿਲੀਅਨਸ ਆਫ ਡਾਲਰ ਦਾ ਰੈਵਨਿਊ ਆ ਰਿਹਾ ਸਟੂਡੈਂਟਸ ਤੋਂ, ਫੋਰਨ ਸਟੂਡੈਂਟ ਤੋਂ। ਖਾਸ ਕਰ ਇੰਡੀਆ ਇਜ਼ ਦ ਟਾਪ, ਬਾਕੀ ਕੰਟਰੀ ਵੀ ਹੈ ਪਰ ਇੰਡੀਆ ਇਜ਼ ਐਟ ਦ ਟਾਪ। ਆਪਾਂ ਇਹ ਸੋਚਦੇ ਹਾਂ ਵੀ ਸਾਨੂੰ ਉੱਥੇ PR ਮਿਲ ਜਾਣਾ, ਅਸੀਂ ਉੱਥੇ ਪੱਕੇ ਹੋ ਜਾਣਾ, ਅਸੀਂ ਆਪਣੇ ਬ੍ਰਦਰ ਸਿਸਟਰ ਭੈਣ ਭਰਾ ਨੂੰ ਪੇਰੈਂਟਸ ਨੂੰ ਮੰਗਵਾਵਾਂਗੇ, ਐਂਡ ਦੈਟ ਵੁੱਡ ਬੀ ਏ ਚੀਪ ਟਿਕਟ ਟੂ ਬਾਏ, ਪਹਿਲਾਂ 5-10 ਲੱਖ ਜਾਂ ਜੋ ਵੀ ਲੱਗਦਾ ਹੈਗਾ। ਪਰ ਮੈਂ ਪਰਸਨਲੀ ਜਿਹੜਾ ਬੱਚੇ ਨੂੰ ਭੇਜਣਾ ਗ੍ਰੇਡ 12 ਤੋਂ ਬਾਅਦ, ਉਹਦੇ ਨਾਲ ਮੈਂ ਪਰਸਨਲੀ ਸਹਿਮਤ ਨਹੀਂ ਹੈਗਾ, ਬਿਕਾਜ਼ ਦੇ ਆਰ ਨਾਟ ਗਰੋਨ ਅਪ ਇਨਫ। ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਇੱਥੇ ਉਹਨਾਂ ਨੇ ਕਦੇ ਕੰਮ ਨਹੀਂ ਕੀਤਾ, ਨਾ ਉਹਨਾਂ ਦੇ ਵਿੱਚ ਫਿਜ਼ੀਕਲ ਸਟਰੈਂਥ ਹੈ। ਜਿਸ ਤਰ੍ਹਾਂ ਗੁਰਮੀਤ ਉਹਨਾਂ ਨੇ ਵੀ ਦੱਸਿਆ ਵੀ ਸਾਡੇ ਵੇਲੇ ਗੱਲ ਹੋਰ ਸੀ, ਅਸੀਂ ਖੇਤਾਂ ਵਿੱਚ ਵੀ ਕੰਮ ਕੀਤਾ, ਅਸੀਂ ਕਣਕਾਂ ਵੀ ਵੱਢੀਆਂ ਨੇ, ਅਸੀਂ ਸਾਰੇ ਕੰਮ ਕੀਤੇ ਨੇ। ਜਿਵੇਂ ਚਰਨਜੀਤ ਚੰਨੀ ਤੁਹਾਡੇ ਕਹਿੰਦਾ ਮੈਂ ਆਹ ਵੀ ਕੀਤਾ, ਮੈਂ ਆਹ ਵੀ ਕੀਤਾ, ਅਸੀਂ ਵੀ ਉਹ ਸਾਰਾ ਕੁਛ ਕੀਤਾ। ਅਤੇ ਅੱਜ ਦੇ ਬੱਚੇ ਨੇ ਜਿਹੜੇ, ਉਹਨਾਂ ਦਾ ਫਿਜ਼ੀਕਲ ਐਕਸਪੀਰੀਅੰਸ ਕੋਈ ਨਹੀਂ, ਅਤੇ ਸੋਸ਼ਲ ਵੀ ਉਹ ਬੜੇ ਲਿਮਟਿਡ ਸੋਸ਼ਲ ਸਟਰਕਚਰ ਵਿੱਚ ਰਹਿ ਰਹੇ ਨੇ, ਕਿਉਂਕਿ ਅੱਜ ਕੱਲ੍ਹ ਥੋੜ੍ਹਾ ਜਿਹਾ ਸੋਸ਼ਲੀ ਇੱਥੇ ਵੀ ਹੋ ਗਿਆ ਕਿ ਬੜਾ ਲਿਮਟਿਡ ਹੋ ਗਿਆ, ਕਿਉਂਕਿ ਸੈੱਲਫੋਨ ਆ ਗਏ, ਸਾਰਾ ਦਿਨ ਉੱਥੇ ਲੱਗੇ ਰਹਿੰਦੇ ਨੇ, ਜਾਂ ਟੈਲੀਵਿਜ਼ਨ ਹੈ। ਜਾਂ ਸਾਡੇ ਵੇਲੇ ਇਹ ਹੁੰਦਾ ਸੀ ਵੀ ਅਸੀਂ ਹੋਰ ਕੋਈ ਸਾਧਨ ਨਹੀਂ ਸੀ ਆਪਣੇ ਫਰੈਂਡਸ ਨਾਲ ਬਾਹਰ ਖੇਡਣਾ, ਖੇਤਾਂ 'ਚ ਖੇਡਣਾ, ਚਾਹੇ ਕਬੱਡੀ ਹੈ, ਚਾਹੇ ਫੁੱਟਬਾਲ ਹੈ, ਚਾਹੇ ਕੁਛ, ਮਤਲਬ ਫਿਜ਼ੀਕਲੀ ਵੀ ਸਟਰੋਂਗ ਰਹਿੰਦੇ ਸੀ ਅਸੀਂ। ਸਾਡਾ ਸੋਸ਼ਲੀ ਵੀ ਜ਼ਿਆਦਾ ਸਰਕਲ ਸੀਗਾ, ਜਿਹੜਾ ਕਿ ਅੱਜ ਕੱਲ੍ਹ ਬੱਚਿਆਂ ਦਾ ਹੈ ਨਹੀਂ। ਸੋ ਇਸ ਕਰਕੇ ਜਿਹੜੇ ਸਟੂਡੈਂਟ ਜਾਂਦੇ ਨੇ, ਦੇ ਆਰ ਟੂ ਯੰਗ, ਟੂ ਵੀਕ ਫਿਜ਼ੀਕਲੀ, ਮੈਂਟਲੀ ਦੇ ਆਰ ਨਾਟ ਗਰੋਨ ਅਪ ਇਨਫ। ਸੋ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ। ਪਰ ਜਿੱਥੋਂ ਤੱਕ ਉਹਨਾਂ ਨੂੰ ਐਕਸੈਪਟੈਂਸ ਦੀ ਗੱਲ ਕਰਦੇ ਆ, ਜਿਹੜੇ ਗੋਰੇ ਲੋਕ ਉਹਨਾਂ ਨੂੰ ਕਿਵੇਂ ਐਕਸੈਪਟ ਕਰਦੇ ਨੇ, ਦੈਟ ਇਜ਼ ਫਾਈਨ, ਦੈਟਸ ਨੋ ਪ੍ਰੋਬਲਮ ਦੇਅਰ, ਦੇ ਐਪਰੀਸ਼ੀਏਟ ਦੈਮ। ਅਤੇ ਉਹਨਾਂ ਨੂੰ ਇੱਦਾਂ ਦੀ ਕੋਈ ਡਿਸਕ੍ਰਿਮੀਨੇਸ਼ਨ ਕਦੇ ਕਿਸੇ ਕਿਸਮ ਦਾ ਨਹੀਂ ਅਸੀਂ ਦੇਖਿਆ ਵੀ ਜਿੱਥੇ ਵੀ ਉਹਨਾਂ ਨੂੰ ਜੋਬ ਨਾ ਦੇਣ, ਉਹਨਾਂ ਨੂੰ ਹੱਸ ਕੇ ਰੱਖਦੇ ਨੇ। ਪਰ ਕਈ ਵਾਰੀ ਮੈਨੂੰ ਤਾਂ ਬੜਾ ਤਰਸ ਆਉਂਦਾ, ਵਿਚਾਰੇ ਬਹੁਤ ਵੀਕਲਿੰਗ ਜਿਹੜੇ ਬੱਚੇ 17 ਸਾਲ ਦੇ, 18 ਸਾਲ ਦੇ, 8 ਘੰਟੇ 10 ਘੰਟੇ ਕੰਮ ਕਰਦੇ ਨੇ, ਇੱਕ ਜੋਬ ਛੱਡੀ ਫਿਰ ਦੂਈ ਨੂੰ ਭੱਜਦੇ ਨੇ, ਫਿਰ ਤੀਸਰੀ ਨੂੰ ਭੱਜਦੇ ਨੇ। ਅਸੀਂ ਜਿੰਨੀ ਵੀ ਸਾਡੇ ਕੋਲੋਂ ਕੋਸ਼ਿਸ਼ ਹੁੰਦੀ ਅਸੀਂ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਗਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਪੜ੍ਹਾਈ ਕਰ ਲਓ, ਚਲੋ PR ਵੀ ਲੈ ਲਓ, ਉਸ ਤੋਂ ਬਾਅਦ ਕਿਸੇ ਫੀਲਡ ਵਿੱਚ ਕੋਈ ਸਪੈਸ਼ਲਾਈਜੇਸ਼ਨ ਕਰ ਲਓ, ਕੋਈ ਛੋਟਾ ਕੋਰਸ ਕਰ ਲਓ, ਪਰ ਡੋਂਟ ਡੂ ਲੇਬਰ ਆਲ ਯੂਰ ਲਾਈਫ। ਇਹ ਤਾਂ ਜੀ ਬਹੁਤ ਦੇਰ ਬਾਅਦ ਪਤਾ ਲੱਗੂ ਕਿ ਇਸ ਪੀੜ੍ਹੀ ਨੇ ਇਮੋਸ਼ਨਲੀ ਕੀ ਗਵਾ ਲਿਆ। ਹਾਂਜੀ, ਪਰ ਇਹਦੇ ਵਿੱਚੋਂ ਕੁਛ ਅੱਛੇ ਬੱਚੇ ਵੀ ਨਿਕਲਣਗੇ ਜਿਹੜੇ ਸਕਸੈਸਫੁਲ ਹੋਣਗੇ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਣਗੇ, ਪਰ ਬੜੇ ਮੁਸ਼ਕਿਲਾਂ ਦੇ ਵਿੱਚ ਹੀ ਉਹਨਾਂ ਨੂੰ ਲੰਘ ਕੇ ਉੱਥੇ ਪਹੁੰਚਣਾ ਪੈਣਾ ਹੈ। ਜੇ ਉਹ ਕਹਿੰਦੇ ਨੇ ਜੀ ਕਿ ਜਿਹੜੇ ਪਹਿਲੀ ਜਨਰੇਸ਼ਨ ਜਾਂਦੀ ਸੀ ਜਾਂ ਸੈਕਿੰਡ ਜਾਂਦੀ ਸੀ, ਉਹ ਬਹੁਤ
ਹਾਂਜੀ ਹਾਂਜੀ ਪਰ ਜਿਹੜੀ ਇਹ ਜਨਰੇਸ਼ਨ ਆ ਇਹ ਜ਼ਿਆਦਾਤਰ ਲੇਬਰ ਕਲਾਸ ਦੇ ਵਿੱਚ ਕਨਵਰਟ ਉੱਥੇ ਹੀ ਰਹੂਗੀ। ਇੱਥੋਂ ਇਹ ਮਿਡਲ ਕਲਾਸ ਜਾਂਦੇ ਆ ਤੇ ਹਾਂਜੀ। ਤਾਂ ਕਿ ਉਹ ਲੇਬਰ ਕਲਾਸ ਦੇ ਵਿੱਚ ਹੇਠਲੇ ਦਰਜੇ ਦੇ ਵਿੱਚ। ਉਹੀ ਹੈ ਨਾ, ਠੀਕ ਹੈ ਜੀ। ਦੇ ਆਰ ਟੂ ਯੰਗ। ਜਦੋਂ ਅਸੀਂ ਗਏ ਸੀ ਵੀ ਮੈਚਿਓਰ, ਅਸੀਂ ਪੜ੍ਹ ਕੇ ਗਏ ਹਾਂ ਇੱਥੋਂ, ਅਤੇ ਫਿਜ਼ੀਕਲੀ ਵੀ ਸਟਰੋਂਗ ਸੀਗੇ ਸਾਰੇ ਕੰਮ। ਜਦੋਂ ਹੁਣ ਅਸੀਂ ਆਪਣੀ ਫੈਕਟਰੀ ਲਾਈ ਉਸ ਟਾਈਮ ਵੀ ਸਾਨੂੰ ਬਾਹਰੋਂ ਕੋਈ ਲੇਬਰ ਦੀ ਲੋੜ ਨਹੀਂ ਸੀਗੀ। ਟਰੱਕ ਨੂੰ ਲੋਡ ਕਰਨਾ ਅਨਲੋਡ ਕਰਨਾ ਅਸੀਂ ਆਪੇ ਕਰ ਦਿੰਦੇ ਸੀਗੇ। ਪਹਿਲਾਂ ਸ਼ੁਰੂ ਦੇ ਵਿੱਚ ਤੁਸੀਂ EMPLOYEE ਅਫੋਰਡ ਨਹੀਂ ਕਰ ਸਕਦੇ, ਸੋ ਸਾਰਾ ਕੰਮ ਤੁਹਾਨੂੰ ਆਪੇ ਕਰਨਾ ਪੈਂਦਾ। ਪਰ ਅੱਜ ਕੱਲ੍ਹ ਦਾ ਬੱਚਾ ਜਿਹੜਾ ਉਹ ਨਹੀਂ ਇਹ ਕਰ ਸਕਦਾ ਜੋ ਅਸੀਂ। ਜਿਹੜੀ ਮੈਂ ਪਹਿਲਾਂ ਪੁੱਛੀ ਲੜਕੀਆਂ ਦੀ ਸਥਿਤੀ ਕੁਝ ਲੜਕਿਆਂ ਨੂੰ ਫਰਕ ਆ ਜੀ? ਲੜਕੀਆਂ 'ਤੇ ਜ਼ਿਆਦਾ ਤਰਸ ਆਉਂਦਾ ਸਾਨੂੰ, ਕਿਉਂਕਿ ਉਹ ਬੱਚੀਆਂ ਨੇ ਕੰਮ ਘੱਟ ਕੀਤਾ ਹੁੰਦਾ ਘਰ 'ਚ ਵੀ, ਅਤੇ ਉੱਥੇ ਜਾ ਕੇ ਜਦੋਂ ਉਹ 10-10 ਘੰਟੇ ਖੜ੍ਹਦੀਆਂ ਨੇ ਕੈਸ਼ ਰਜਿਸਟਰ ਦੇ ਪਿੱਛੇ, ਅਤੇ ਫਿਰ ਬੱਸ ਫੜ ਕੇ ਘਰ ਜਾਣਾ, ਫਿਰ ਮਤਲਬ ਫਿਜ਼ੀਕਲੀ ਉਹ ਹੋਰ ਵੀ ਵੀਕ ਹੋ ਜਾਂਦੀਆਂ ਨੇ, ਕਿਉਂਕਿ ਟਾਈਮ ਸਿਰ ਖਾਣਾ ਨਹੀਂ ਅਤੇ ਨਾ ਉਹਨਾਂ ਨੂੰ ਪ੍ਰੋਪਰ ਰੈਸਟ ਮਿਲਦੀ ਹੈ। ਅਤੇ ਮਤਲਬ ਇਟਸ ਏ ਪਿਟੀ ਸਿਚੁਏਸ਼ਨ। ਪੇਰੈਂਟਸ ਨੂੰ ਚਾਹੀਦਾ ਕਿ ਖਾਸ ਕਰਕੇ ਬੱਚੀਆਂ ਨੂੰ ਇੰਨੀ ਯੰਗ ਨਾ ਭੇਜਣ। ਮੈਂ ਤਾਂ ਇਹੀ ਕਹੂੰਗਾ ਇੱਥੋਂ ਘੱਟੋ ਘੱਟ ਜੇ ਭੇਜਣੇ ਤਾਂ BA ਤੋਂ ਬਾਅਦ ਭੇਜੋ, ਪਹਿਲਾਂ ਨਾ। ਹਾਂ ਨਹੀਂ ਉਹ ਨਹੀਂ, ਉਹ ਫਿਰ ਗਲਤ ਸੋਚ ਹੈ, ਗਲਤ ਸੋਚ ਹੈ। ਨਹੀਂ, ਉਹਨਾਂ ਨੂੰ ਇਹ ਵੀ ਡਰ ਹੈ ਵੀ ਸ਼ਾਇਦ ਕੈਨੇਡਾ ਬੰਦ ਹੋ ਜਾਏ ਕੱਲ੍ਹ ਨੂੰ, ਬਈ ਹੁਣ ਖੁੱਲ੍ਹਾ ਹੈ। ਕੈਨੇਡਾ ਹਮੇਸ਼ਾ ਹੀ ਖੁੱਲ੍ਹਾ ਰਹੂਗਾ। ਉੱਥੇ ਦੀ ਪਾਪੂਲੇਸ਼ਨ ਜਿੰਨੀ ਵੀ ਵੈਸਟ ਦੀ ਪਾਪੂਲੇਸ਼ਨ ਹੈ ਇਜ਼ ਗੋਇੰਗ ਡਾਊਨ, ਸੋ ਦੇ ਨੀਡ ਆਲ ਦੀ ਇਮੀਗਰੈਂਟਸ ਫਰੋਮ ਵੇਅਰਐਵਰ। ਇੰਡੀਆ ਦੀ ਜ਼ਿਆਦਾ ਪ੍ਰੈਫਰੈਂਸ ਇਸ ਕਰਕੇ ਹੈ ਕਿਉਂਕਿ ਅਸੀਂ ਬ੍ਰਿਟਿਸ਼ ਦੇ ਅੰਡਰ ਰਹੇ ਹੋਣ ਕਰਕੇ ਸਾਡੀ ਇੰਗਲਿਸ਼ ਬੈਟਰ ਹੈ ਬਾਕੀ ਮੁਲਕਾਂ ਨਾਲੋਂ। ਅਸੀਂ ਸਕੂਲਾਂ 'ਚ ਵੀ, ਕਾਲਜਾਂ, ਯੂਨੀਵਰਸਿਟੀਆਂ 'ਚ ਵੀ ਬਾਕੀ ਇੰਗਲਿਸ਼ ਸਪੀਕਿੰਗ ਸਕੂਲ ਜਿਹੜੇ ਹੈਗੇ, ਇੰਗਲਿਸ਼ ਸਕੂਲ ਜਿੱਥੇ ਅਸੀਂ ਬੱਚਿਆਂ ਨੂੰ ਭੇਜਦੇ ਹਾਂ ਉਹ ਵੀ ਅਸੀਂ ਕਲੇਮ ਕਰਦੇ ਹਾਂ, ਪਰ ਉਹਦਾ ਕੋਈ ਖਾਸ ਫਾਇਦਾ ਨਹੀਂ। ਅਸੀਂ ਤਾਂ ਕਿਸੇ ਇੰਗਲਿਸ਼ ਸਕੂਲ 'ਚ ਨਹੀਂ ਪੜ੍ਹੇ, ਅਸੀਂ ਤਾਂ ਬੇਸਿਕ ਦੇਸੀ ਪਿੰਡ ਦੇ ਸਕੂਲ 'ਚ ਪੜ੍ਹੇ ਹਾਂ। ਸਾਡੀ ਇੰਗਲਿਸ਼ ਦੀ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ ਕਦੀ ਵੀ। ਸੋ ਇਹ ਵੀ ਇੱਕ ਵੇਸਟ ਆਫ ਮਨੀ ਇੱਥੇ ਜਿਹੜੇ ਪ੍ਰਾਈਵੇਟ ਸਕੂਲ ਖੋਲ੍ਹੇ ਨੇ, ਅਤੇ ਵੀ ਉਹ ਬੱਚੇ ਇੰਗਲਿਸ਼ ਬੋਲਣ ਲੱਗ ਜਾਣਗੇ, ਉਹਦਾ ਵੀ ਕੋਈ ਮੈਨੂੰ ਤਾਂ ਕੋਈ ਜ਼ਿਆਦਾ ਅਸਰ ਲੱਗਿਆ ਨਹੀਂ ਹੈਗਾ। Any question, bhai? That's it. Thank you very much for listening.